नमस्कार प्यारे बच्चों, स्वागत है तुहाडा साडे यूट्यूब चैनल एग्जाम प्रैपरेशन ते। जिवें कि प्यारे बच्चों पता है कि तुहानू 31 मार्च नूं कंडक्ट होण जा रहा अपना एग्जाम्स दा पेपर, ते इस पेपर की तैयारी दीआं क्लासां आपां शुरू कीतीआं होईआं हन। ते अज आपां पढ़ांगे 16 नंबर दा काम, ठीक है जी। 16 जिहड़ा मार्क्स है उहदा जिहड़ा काम है जिहड़ा उह है जी, एक एक नंबर दे तुहानू क्वेश्चन है जिहड़े उह आउणे है, ते किहड़े इंपोर्टेंट क्वेश्चन है आपां अज उह करांगे सोलह। चलदे हां जल्दी अपने इस वीडियो ते। हाँ जी, पहला सवाल है जी अपने कोल, उह है समष्टि अर्थशास्त्र तों की भाव है, ठीक है जी। समष्टि अर्थशास्त्र तो की भाव है, हाँ जी, की लिखांगे आपां? सब तो पहला लिखांगे जिहड़ा समष्टि अर्थशास्त्र शब्द, ठीक है जी, यूनानी भाषा दे शब्द मैक्रो तो लिया गया है, जिस दा अर्थ है वड्डा, लार्ज या वड्डा, ठीक है जी। तो इतने आप एक लाइन के लिख देंगे, समष्टि अर्थशास्त्र आर्थिक समस्यावां दा, समष्टि अर्थशास्त्र आर्थिक समस्यावां दा, हाँ जी, किस बेस से अध्ययन करता है ये देखना होंगे आपां। हाँ जी, ये संपूर्ण अर्थव्यवस्था पद्धर से अध्ययन करता है, ठीक है जी। इस तरीके लिखा जाएगा। जे दो नंबरों के आ जाए तो आप इतने उदाहरण भी लिख सकते हैं, ठीक है जी। किदा किदा अध्ययन करता है, राष्ट्रीय आमदन लिख सकते हैं, राष्ट्रीय आमदन, कुल मंग, कुल निवेश, कुल सप्लाई निवेश, ठीक है जी। तो इस तो बाद आप लिख सकते हैं बैंकिंग सिस्टम, ठीक है। इन सारे का की करता है, अध्ययन करता है, मुद्रा होगी, ठीक है जी, आदि। हाँ जी, उस तो बाद है क्वेश्चन नंबर टू, हाँ जी, आपको पूछा गया पेंडू साख तो की भाव है जी। पेंडू साख कड़ी होंगी है, साख का मतलब कर्ज होंगे, लिख देंगे एक लाइन के लिखा जाएगा खेतीबाड़ी कर्ज नूं की कह देने हैं पेंडू साख कह देने, ठीक है, कहा जाता है। क्लियर हो गया जी, भी जोड़े किसान है वह पिंड रेंदे है, तो उन्होंने अपनी फसल पैदा करने तो लैके विक्री तक बहुत सारे खर्चे करने पैंते हैं, तो इन्हों के लिए उन्होंने कर्ज लेना पैदा है, तो इसे खेतीबाड़ी कर्ज नूं की कहा जाता है पेंडू साख कह जाता है। क्वेश्चन नंबर थर्ड, आदेश मुद्रा तो की भाव है, ठीक है जी। लिखांगे अजिही मुद्रा जड़ी सरकार दे हुकम नाल होंद विच आउंदी है, उनकी कह देने आदेश मुद्रा कह देने, ठीक है जी, क्लियर हो गया है। नेक्स्ट है जी अपने को क्वेश्चन नंबर फोर, हाँ जी, ये अपन पूछा गया ब्रेन ड्रेन, ठीक है जी, जिन्होंने पंजाबी कहोंगे प्रतिभा पलायन, ठीक है, अंग्रेजी के कहोंगे ब्रेन ड्रेन तो की भाव है। हाँ जी, जिहड़ा कौशल का मतलब होंगे स्किल्ड, ठीक है, जिहड़े निपुण होंगे है मनुखी पूंजी, ठीक है जी, मनुखी पूंजी, जिहड़ी स्किल्ड मनुखी पूंजी का मतलब यह है जिवें भारत के जिहड़े डॉक्टर हो गए, इंजीनियर हो गए, ठीक है जी, बहुत वड्डे माहर हो गए, दा विकसित देशां विच काम करन लई चले जाना, काम करन लई चले जाना, इहनूं आपां कहांगे ब्रेन ड्रेन जां प्रतिभा पलायन। विकसित देशां दा मतलब जिवें कि अजकल अपने पढ़े लिखे लोग जा रहे हैं, अमरीका जा रहे हैं, आस्ट्रेलिया, कनेडा, इंग्लैंड, ठीक है, ये विकसित देश है, तो इहनूं आपां की कहांगे फिर ब्रेन ड्रेन, ठीक है। क्वेश्चन नंबर है जी अपने कोल फिफ्थ, हाँ जी, इहदे विच आपां नूं पुछिआ गया महाजन, महाजन ते नोट, ठीक है, छोटी जी लाइन च लिखना महाजन की है। हाँ जी, ये पेंडू साख विच महत्वपूर्ण रोल अदा करता है, ठीक है जी। हाँ जी, ये जिहड़ा किसानां नूं बिना किसी विचोलगी दे व्यक्तिगत जमानत कर्जे दे दिंदे है, इक्की लाइन लिखी जाएगी, ये कर्जा नूं गुप्त रखते हैं, तो बहुत सारिया मनमानियां करते हैं, उच्ची ब्याज की दर लगाते हैं, ठीक है जी, ये सारिया गल्लां आप लिख सकते हैं। क्वेश्चन नंबर सिक्स, हाँ जी, ये आपां नूं पुछिआ गया वधिया मुद्रा दे गुण दसने है, वधिया मुद्रा की तो की भाव है। हाँ जी, वधिया मुद्रा के तीन क्वालिटीज़ होंदियां, एक हंडनसार, हंडनसार होवे, ठीक है जी, विश्वास योग होवे जां भरोसेयोग होवे, ठीक है जी, तो स्वीकृति मिली होवे, सारे लोगों को स्वीकार कर, ठीक है जी, ये गुण होने चाहिए है। क्वेश्चन नंबर है जी अपने कोल सैवन, हाँ जी, ये आपां नूं पुछा गया है पूंजीगत अवस्था तो की भाव है, पूंजीगत अवस्था, हाँ जी, ये कड़ियाँ अवस्था होंदियां, हाँ जी, उत्पादन किरिया विच
ਇਹਨਾਂ ਦਾ ਵਾਰ ਵਾਰ ਪ੍ਰਯੋਗ ਹੁੰਦਾ ਹੈ ਅਤੇ ਇਹ ਉੱਚ ਮੁੱਲ ਵਾਲੀਆਂ ਹੁੰਦੀਆਂ। ਠੀਕ ਹੈ ਜੀ, ਕਲੀਅਰ ਹੋ ਗਿਆ, ਇੰਨਾ ਕੁ ਲਿਖ ਕੇ ਆਉਣਾ ਇਹਦੇ ਵਿੱਚ ਪੂੰਜੀਗਤ ਵਸਤਾਂ ਬਾਰੇ। ਨੈਕਸਟ ਹੈ ਜੀ ਸਵਾਲ ਨੰਬਰ ਆਪਣੇ ਕੋਲ 8। ਹਾਂਜੀ, ਸਵਾਲ ਜਿਹੜਾ ਨੰਬਰ 8 ਹੈ ਇਹਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ ਵੀ ਪਰਿਵਾਰਿਕ ਖੇਤਰ ਤੋਂ ਕੀ ਭਾਵ ਹੈ। ਇਹ ਕਿਹੜਾ ਖੇਤਰ ਹੁੰਦਾ ਪਰਿਵਾਰਿਕ ਖੇਤਰ? ਲਿਖਾਂਗੇ ਉਤਪਾਦਨ ਦੇ ਸਾਧਨਾਂ ਦਾ ਮਾਲਕ ਹੈ ਅਤੇ ਅੰਤਿਮ ਵਸਤੂਆਂ ਅਤੇ ਸੇਵਾਵਾਂ ਦਾ ਉਪਭੋਗ ਕਰ। ਠੀਕ ਹੈ ਜੀ, ਇਹ ਆਪਣੇ ਕੋਲ ਹੈ ਪਰਿਵਾਰਿਕ ਖੇਤਰ। ਹਾਂਜੀ, ਕੁਸਚਨ ਨੰਬਰ 9 ਆਪਾਂ ਨੂੰ ਪੁੱਛਿਆ ਗਿਆ ਸਮਾਵੇਸ਼। ਠੀਕ ਹੈ, ਇਹ ਤੋਂ ਕੀ ਭਾਵ ਹੈ? ਸਭ ਤੋਂ ਪਹਿਲਾਂ ਇਹ ਆਰਥਿਕ ਚਾਰਾ ਹੈ ਜੋ ਆਮਦਨ ਅਤੇ ਉਤਪਾਦਨ ਦੇ ਚੱਕਰੀ ਪ੍ਰਵਾਹ ਨੂੰ ਵਧਾ ਦਿੰਦਾ ਹੈ। ਠੀਕ ਹੈ ਜੀ, ਆਮਦਨ ਅਤੇ ਉਤਪਾਦਨ ਦੇ ਚੱਕਰੀ ਪ੍ਰਵਾਹ ਨੂੰ। ਇਹਦੇ ਵਿੱਚ ਜੇ ਉਦਾਹਰਣਾਂ ਦੀ ਗੱਲ ਕਰੀਏ, ਐਗਜ਼ਾਮਪਲਸ ਦੀ ਗੱਲ ਕਰੀਏ, ਤਾਂ ਨਵਜਾਤ ਲਿਖ ਕੇ ਆ ਸਕਦੇ ਹਾਂ ਆਪਾਂ, ਨਿਵੇਸ਼ ਲਿਖ ਸਕਦੇ ਹਾਂ ਆਪਾਂ, ਠੀਕ ਹੈ ਜੀ, ਅਤੇ ਸਰਕਾਰੀ ਖਰਚ ਲਿਖ ਸਕਦੇ ਹਾਂ। ਇਹਦੇ ਨਾਲ ਦੀ ਮਿਲਦਾ ਜੁਲਦਾ ਇੱਕ ਹੈ ਜੀ ਵਾਪਸੀ। ਠੀਕ ਹੈ ਜੀ, ਜਿਹਨੂੰ ਆਪਾਂ ਛੇਕ ਕਹਿ ਦਿੰਦੇ ਹਾਂ, ਲੀਕੇਜ ਕਹਿ ਦਿੰਦੇ ਹਾਂ, ਵਿਦਡਰੋਲ ਕਹਿ ਦਿੰਦੇ ਹਾਂ। ਇਹ ਵੀ ਕੀ ਆਰਥਿਕ ਚਾਰ ਹੈ, ਇਕਨੋਮਿਕ ਵੈਰੀਏਬਲ ਹੈ ਜੋ ਕੀ ਕਰਦਾ ਹੈ ਆਮਦਨ ਅਤੇ ਉਤਪਾਦਨ ਦੇ ਚੱਕਰੀ ਪ੍ਰਵਾਹ ਨੂੰ ਘਟਾ ਦਿੰਦਾ ਹੈ। ਹਾਂਜੀ, ਇਹਦੀਆਂ ਜੀ ਐਗਜ਼ਾਮਪਲਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਜ਼ਾਦ ਲਿਖ ਕੇ ਆਵਾਂਗੇ ਆਪਾਂ, ਬੱਚਤ ਲਿਖ ਕੇ ਆਵਾਂਗੇ ਅਤੇ ਹਾਂਜੀ ਜਿਹੜਾ ਹੈ ਬੱਚਤ ਹੋ ਗਈ, ਆਜ਼ਾਦ ਹੋ ਗਿਆ ਅਤੇ ਇੱਕ ਘਰ ਹੋ ਗਿਆ, ਟੈਕਸ ਹੋ ਗਿਆ। ਠੀਕ ਹੈ ਜੀ, ਇਹਦੇ ਆਪਾਂ ਲਿਖ ਕੇ ਆਵਾਂਗੇ। ਸਵਾਲ ਨੰਬਰ ਚੱਲਦੇ ਹਾਂ ਜੀ 11 ਦੇ ਵਿੱਚ। ਸਵਾਲ ਨੰਬਰ 11 ਦੇ ਵਿੱਚ ਆਪਣੇ ਤੋਂ ਪੁੱਛਿਆ ਗਿਆ ਹੈ ਜੀ ਬੇਰੁਜ਼ਗਾਰੀ ਕੀ ਹੈ। ਠੀਕ ਹੈ ਜੀ, ਬੇਰੁਜ਼ਗਾਰੀ ਕੀ ਹੈ? ਇਹ ਇੱਕ ਅਸਲ ਵਿੱਚ ਸਥਿਤੀ ਹੁੰਦੀ ਹੈ। ਠੀਕ ਹੈ ਜੀ, ਇੱਕ ਅਜਿਹੀ ਸਥਿਤੀ ਹੈ, ਤੁਸੀਂ ਆਪ ਲਿਖ ਲਿਓ ਮੁਰੇ, ਜਿਸ ਵਿੱਚ ਠੀਕ ਹੈ ਜੀ ਵਰਤਮਾਨ ਮਜ਼ਦੂਰੀ ਦੀ ਦਰ 'ਤੇ, ਧਿਆਨ ਰੱਖਣਾ ਵਰਤਮਾਨ ਮਜ਼ਦੂਰੀ ਦੀ ਦਰ 'ਤੇ, ਜਿਹੜਾ ਮਨੁੱਖ ਹੈ ਨੂੰ ਕੰਮ ਨਹੀਂ ਮਿਲਦਾ ਜਦੋਂ ਕਿ ਉਹ ਕੰਮ ਕਰਨ ਲਈ ਤਿਆਰ ਹੁੰਦਾ ਹੈ ਅਤੇ ਕੰਮ ਕਰਨ ਦੇ ਸਮਰੱਥ ਹੁੰਦਾ ਹੈ। ਠੀਕ ਹੈ ਜੀ, ਵੀ ਇੱਕ ਵਿਅਕਤੀ ਜਿਹੜਾ ਕੰਮ ਕਰਨ ਲਈ ਵਰਤਮਾਨ ਮਜ਼ਦੂਰੀ ਦੀ ਦਰ 'ਤੇ ਤਿਆਰ ਹੈ, ਕੰਮ ਵੀ ਕਰ ਸਕਦਾ ਹੈ, ਪਰ ਉਹਨੂੰ ਕੰਮ ਨਹੀਂ ਮਿਲਦਾ, ਉਹਨੂੰ ਆਪਾਂ ਕਹਾਂਗੇ ਬੇਰੁਜ਼ਗਾਰੀ। ਉਸ ਤੋਂ ਬਾਅਦ ਇੱਕ ਹੋਰ ਇੰਪੋਰਟੈਂਟ ਹੈ, ਉਹ ਹੈ ਜੀ ਛੁਪੀ ਹੋਈ ਜਾਂ ਆਦ੍ਰਿਸ਼ ਬੇਰੁਜ਼ਗਾਰੀ, ਇਹ ਵੀ ਨਾਲ ਇੰਪੋਰਟੈਂਟ ਹੈ। ਹਾਂਜੀ, ਸਭ ਤੋਂ ਪਹਿਲਾਂ ਇਹ ਖੇਤੀਬਾੜੀ ਖੇਤਰ ਵਿੱਚ ਪਾਈ ਜਾਂਦੀ ਹੈ। ਠੀਕ ਹੈ ਜੀ, ਅਤੇ ਇਹਦੇ ਵਿੱਚ ਹੁੰਦਾ ਕੀ ਹੈ, ਖੇਤ ਦੇ ਵਿੱਚ ਜਿਹੜਾ ਲੋੜ ਤੋਂ ਵੱਧ ਜਿਹੜੇ ਕਾਮੇ ਹੈ ਕੰਮ 'ਤੇ ਲੱਗੇ ਹੁੰਦੇ ਹੈ। ਠੀਕ ਹੈ ਜੀ, ਇਹ ਸਥਿਤੀ ਅਜਿਹੀ ਹੈ ਜਿਹਦੇ ਵਿੱਚ ਲੋੜ ਤੋਂ ਵੱਧ ਕੰਮ ਲੱਗੇ ਹੁੰਦੇ ਹੈ, ਜੇ ਇਹਨਾਂ ਵਾਧੂ ਕੰਮਿਆਂ ਨੂੰ ਉਦਯੋਗ ਤੋਂ ਹਟਾ ਲਿਆ ਜਾਵੇ ਤਾਂ ਕੰਮ 'ਤੇ ਕੋਈ ਅਸਰ ਨਹੀਂ ਪੈਂਦਾ। ਹਾਂਜੀ, ਇੱਕ ਹੋਰ ਉਹ ਹੈ ਜੀ ਅਲਪ ਰੋਜ਼ਗਾਰ। ਠੀਕ ਹੈ ਜੀ, ਅਲਪ ਰੋਜ਼ਗਾਰ ਇਹ ਕੀ ਚੀਜ਼ ਹੈ ਜੀ? ਇਹ ਇੱਕ ਅਜਿਹੀ ਸਥਿਤੀ ਹੈ, ਠੀਕ ਹੈ, ਇਹ ਵੀ ਸਥਿਤੀ ਹੈ ਜਿਸ ਵਿੱਚ ਠੀਕ ਹੈ ਜੀ ਜਿਹੜਾ ਇੱਕ ਮਜ਼ਦੂਰ ਜਾਂ ਵਿਅਕਤੀ ਹੈ, ਜਿਹੜਾ ਮਜ਼ਦੂਰ ਨੂੰ ਜਿੰਨੇ ਘੰਟੇ ਕੰਮ ਮਿਲਣਾ ਚਾਹੀਦਾ ਹੈ ਤੋਂ ਘੱਟ ਘੰਟੇ ਕੰਮ ਮਿਲਦਾ ਹੈ, ਜਾਂ ਕਹਿ ਲਓ ਯੋਗਤਾ ਅਨੁਸਾਰ ਕੰਮ ਨਹੀਂ ਮਿਲਦਾ। ਠੀਕ ਹੈ ਜੀ, ਇਹ ਜਿਵੇਂ 8 ਘੰਟੇ ਪਰ ਡੇ ਇੱਕ ਕਾਮੇ ਨੂੰ ਰੋਜ਼ਗਾਰ ਮਿਲਣਾ ਚਾਹੀਦਾ, ਮਜ਼ਦੂਰ ਨੂੰ ਕੰਮ ਮਿਲਣਾ ਚਾਹੀਦਾ ਹੈ, ਪਰ ਉਹਨੂੰ 4 ਘੰਟੇ ਹੀ ਪਰ ਡੇ ਕੰਮ ਮਿਲ ਰਿਹਾ, ਤਾਂ ਉਹ ਕੀ ਹੈ ਅਲਪ ਰੋਜ਼ਗਾਰ ਦੀ ਸਥਿਤੀ ਹੈ। ਜਾਂ ਇੱਕ ਡਾਕਟਰ ਹੈ, ਉਹ ਹੋਸਪਿਟਲ ਜਾ ਰਿਹਾ ਪਰ ਮਾਲੀ ਦਾ ਕੰਮ ਕਰ ਰਿਹਾ, ਤਾਂ ਇੱਥੇ ਵੀ ਕੀ ਹੈ ਉਹ ਅਲਪ ਰੋਜ਼ਗਾਰ ਹੈ। ਠੀਕ ਹੈ ਜੀ, ਇਹ ਦੋ ਟਾਈਪਸ ਦਾ ਹੁੰਦਾ, ਦ੍ਰਿਸ਼ ਅਤੇ ਆਦ੍ਰਿਸ਼, ਮੈਂ ਪਹਿਲਾਂ ਤੁਹਾਨੂੰ ਸਮਝਾ ਚੁੱਕਿਆ। ਹਾਂਜੀ, ਉਸ ਤੋਂ ਬਾਅਦ ਜਿਹੜਾ ਨੈਕਸਟ ਆਪਣੇ ਕੋਲ ਕੁਐਸਚਨ ਹੈ ਪੁੱਛਿਆ ਗਿਆ, ਉਹ ਹੈ ਜੀ ਨਿਆਸੀ ਮੁਦਰਾ ਕੀ ਹੈ। ਠੀਕ ਹੈ ਜੀ, ਸਵਾਲ ਨੰਬਰ 14 ਆਪਣੇ ਕੋਲ 14, ਨਿਆਸੀ ਮੁਦਰਾ ਕੀ ਚੀਜ਼ ਹੈ? ਹਾਂ, ਜਿਹੜੀ ਨਿਆਸੀ ਮੁਦਰਾ ਹੁੰਦੀ ਹੈ ਇਹ ਇੱਕ ਅਜਿਹੀ ਮੁਦਰਾ ਹੈ, ਅਜਿਹੀ ਮੁਦਰਾ ਜੋ ਪ੍ਰਾਪਤਕਰਤਾ ਅਤੇ ਭੁਗਤਾਨ ਕਰਤਾ ਦੇ ਆਪਸੀ ਵਿਸ਼ਵਾਸ 'ਤੇ ਨਿਰਭਰ ਕਰਦੀ ਹੈ। ਹਾਂਜੀ, ਇਹਦੇ ਵਿੱਚ ਕੀ ਹੈ ਜੀ, ਜਿਵੇਂ ਚੈੱਕ, ਠੀਕ ਹੈ ਜੀ, ਡਰਾਫਟ, ਠੀਕ ਹੈ ਜੀ, ਇਹਨੂੰ ਆਪਾਂ ਨਿਆਸੀ ਮੁਦਰਾ ਕਹਿੰਦੇ ਹਾਂ। ਇਸ ਸੰਬੰਧੀ ਸਰਕਾਰ ਦਾ ਕੋਈ ਵੀ ਹੁਕਮ ਜਾਂ ਆਦੇਸ਼ ਜਾਰੀ ਨਹੀਂ ਕੀਤਾ ਜਾਂਦਾ। ਹਾਂਜੀ, ਕੁਐਸਚਨ ਨੰਬਰ ਜਿਹੜਾ 15 ਹੈ। ਹਾਂਜੀ, ਇਸ ਕੁਐਸਚਨ ਨੰਬਰ 15 ਦੇ ਵਿੱਚ ਆਪਣੇ ਕੋਲ ਪੁੱਛਿਆ ਗਿਆ ਹੈ
ਧਾਰਨੀ ਵਿਕਾਸ ਤੋਂ ਕੀ ਭਾਵ ਹੈ। ਠੀਕ ਹੈ ਜੀ, ਇਹ ਲਿਖਾਂਗੇ ਇੱਕ ਵਿਕਾਸ ਦੀ ਪ੍ਰਕਿਰਿਆ ਹੈ, ਆਰਥਿਕ ਵਿਕਾਸ ਦੀ ਪ੍ਰਕਿਰਿਆ ਹੈ, ਠੀਕ ਹੈ ਜੀ, ਜਿਸ ਦਾ ਉਦੇਸ਼, ਠੀਕ ਹੈ, ਕੁਦਰਤੀ ਸਾਧਨਾਂ ਅਤੇ ਵਾਤਾਵਰਣ ਨੂੰ ਬਿਨਾਂ ਨੁਕਸਾਨ ਪਹੁੰਚਾਏ, ਨੁਕਸਾਨ ਪਹੁੰਚਾਏ ਵਰਤਮਾਨ ਅਤੇ ਭਵਿੱਖ ਦੀ ਪੀੜ੍ਹੀ, ਠੀਕ ਹੈ ਜੀ, ਦੀ ਜੀਵਨ ਗੁਣਵੱਤਾ ਵਿੱਚ ਵਾਧਾ ਕਰਨ ਤੋਂ ਹੈ। ਜੀਵਨ ਗੁਣਵੱਤਾ, ਜਿਹਨੂੰ ਕੁਆਲਿਟੀ ਆਫ ਲਾਈਫ ਕਹਿ ਦਿੰਦੇ ਹਾਂ, ਨੂੰ ਵਧਾਉਣਾ ਹੈ, ਠੀਕ ਹੈ ਜੀ। ਜਿਹੜੀ ਭਵਿੱਖ ਦੀ ਪੀੜ੍ਹੀ ਅਤੇ ਵਰਤਮਾਨ ਪੀੜ੍ਹੀ ਹੈ, ਉਹਦੀ ਕੁਆਲਿਟੀ ਆਫ ਲਾਈਫ ਜਿਹਨੂੰ ਜੀਵਨ ਗੁਣਵੱਤਾ ਕਹਿ ਦਿੰਦੇ ਹਾਂ, ਉਹਨੂੰ ਵਧਾਉਣਾ ਹੈ, ਪਰ ਇਹ ਵਧਾਉਣ ਦੇ ਨਾਲ ਕੁਦਰਤੀ ਸਾਧਨ ਅਤੇ ਵਾਤਾਵਰਣ ਨੂੰ ਨੁਕਸਾਨ ਨਾ ਹੋ। ਠੀਕ ਹੈ ਜੀ, ਕਲੀਅਰ ਹੋ ਗਿਆ। ਚਲਦੇ ਹਾਂ ਜੀ ਸਵਾਲ ਨੰਬਰ 16 'ਤੇ। ਸਵਾਲ ਨੰਬਰ 16 ਦੇ ਵਿੱਚ ਆਪਣੇ ਤੋਂ ਪੁੱਛਿਆ ਗਿਆ ਹੈ, ਵਸਤਾਂ ਤੋਂ ਕੀ ਭਾਵ ਹੈ। ਠੀਕ ਹੈ, ਵਸਤਾਂ ਕੀ ਚੀਜ਼ ਹੈ। ਹਾਂਜੀ, ਲਿਖਾਂਗੇ ਉਹ ਸਾਰੇ ਪਦਾਰਥ ਜੋ ਮਨੁੱਖੀ ਲੋੜਾਂ ਨੂੰ ਪੂਰਾ ਕਰਦੇ ਹੈ, ਕਰਦੇ ਹਨ, ਉਹਨਾਂ ਨੂੰ ਕੀ ਕਹਾਂਗੇ, ਵਸਤਾਂ ਜਾਂ ਪਦਾਰਥ ਕਹਾਂਗੇ। ਠੀਕ ਹੈ ਜੀ, ਕਲੀਅਰ ਹੋ ਗਿਆ। ਕੁਐਸਚਨ ਨੰਬਰ 17, ਮੱਧਵਰਤੀ ਵਸਤਾਂ ਤੋਂ ਕੀ ਭਾਵ ਹੈ। ਠੀਕ ਹੈ ਜੀ, ਮੱਧਵਰਤੀ ਵਸਤਾਂ ਕਿਹੜੀਆਂ ਹੁੰਦੀਆਂ, ਵੀ ਉਹ ਵਸਤਾਂ ਜਿਨ੍ਹਾਂ ਦਾ ਪ੍ਰਯੋਗ ਹੋਰ ਵਸਤਾਂ ਦੇ ਉਤਪਾਦਨ ਲਈ ਕੱਚੇ ਮਾਲ ਦੇ ਰੂਪ ਵਿੱਚ ਪ੍ਰਯੋਗ ਹੁੰਦਾ ਹੈ, ਉਹਨੂੰ ਕੀ ਕਹਿੰਦੇ ਆ, ਮੱਧਵਰਤੀ ਵਸਤਾਂ। ਜਿਵੇਂ ਖੰਡ ਦੇ ਉਤਪਾਦਨ ਲਈ ਮੱਧਵਰਤੀ ਜਿਹੜੀ ਵਸਤੂ ਹੈ ਉਹ ਕੀ ਹੈ ਜੀ, ਆਪਣੇ ਕੋਲ ਗੰਨਾ। ਕਲੀਅਰ ਹੋ ਗਿਆ ਜੀ। ਕੁਐਸਚਨ ਨੰਬਰ 18, ਹਾਂਜੀ, ਇਹਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ, ਸਾਖ ਮੁਦਰਾ ਤੋਂ ਕੀ ਭਾਵ ਹੈ। ਠੀਕ ਹੈ ਜੀ, ਅਜਿਹੀ ਮੁਦਰਾ ਜਿਸ ਵਿੱਚ, ਠੀਕ ਹੈ ਜੀ, ਮੁਦਰਾ ਮੁੱਲ ਵਸਤੂ ਮੁੱਲ ਤੋਂ ਵੱਧ ਹੁੰਦਾ ਹੈ, ਉਹਨੂੰ ਕੀ ਕਹਿੰਦੇ ਆਪਾਂ, ਸਾਖ ਮੁਦਰਾ ਕਹਿ ਦਿੰਦੇ ਹਾਂ, ਕ੍ਰੈਡਿਟ ਮਨੀ ਕਹਿ ਦਿੰਦੇ ਹਾਂ। ਧਿਆਨ ਰੱਖਣਾ ਹੈ, ਜਿਹੜਾ ਮਨੀ ਵੈਲਿਊ ਹੈ, ਮੁਦਰਾ ਮੁੱਲ ਹੈ, ਠੀਕ ਹੈ ਜੀ, ਉਹ ਵਸਤੂ ਮੁੱਲ ਤੋਂ ਕੀ ਹੋਏਗਾ, ਵੱਧ। ਕਲੀਅਰ ਹੋ ਗਿਆ। ਜਿਵੇਂ ਆਪਣੇ ਕੋਲ ਚੈੱਕ, ਜੇ ਚੈੱਕ ਦੀ ਕੀਮਤ ਦੇਖੀਏ ਕਾਗਜ਼ ਦੇ ਤੌਰ ਤੇ 5 ਰੁਪਏ ਹੋ ਸਕਦੀ ਹੈ ਮੈਕਸਿਮਮ, ਪਰ ਚੈੱਕ ਦੇ ਉੱਪਰ ਲਿਖਿਆ ਗਿਆ 5 ਲੱਖ ਰੁਪਏ, ਤੇ 5 ਲੱਖ ਕਿਹੜੀ ਹੋ ਗਈ, ਫਿਰ ਇਹ ਮੁਦਰਾ ਮੁੱਲ ਹੋ ਗਿਆ। ਇਹ ਕੀ ਹੋ ਗਿਆ, ਮੁਦਰਾ ਮੁੱਲ, ਤੇ ਚੈੱਕ ਦੀ ਜਿਹੜੀ ਕਾਗਜ਼ ਦੇ ਰੂਪ ਵਿੱਚ ਕੀਮਤ ਹੈ, ਇਹ ਹੋ ਗਿਆ ਜੀ ਵਸਤੂ ਮੁੱਲ। ਠੀਕ ਹੈ ਜੀ, ਫਿਰ ਵਸਤੂ ਮੁੱਲ ਤੋਂ ਕਈ ਗੁਣਾ ਜ਼ਿਆਦਾ ਉਹਦਾ ਮੁਦਰਾ ਮੁੱਲ ਹੈ, ਤੇ ਉਸ ਨੂੰ ਆਪਾਂ ਸਾਖ ਮੁਦਰਾ ਕਹਿੰਦੇ ਹਾਂ। ਕਲੀਅਰ ਹੋ ਗਿਆ। ਸਵਾਲ ਨੰਬਰ ਚਲਦੇ ਹਾਂ ਜੀ 19 ਦੇ ਵਿੱਚ। ਹਾਂਜੀ, 19 ਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ, ਸ਼ੁੱਧ ਅਪਰਤੱਖ ਕਰ ਤੋਂ ਕੀ ਭਾਵ ਹੈ। ਸਿਰਫ ਫਾਰਮੂਲਾ ਹੀ ਲਿਖ ਕੇ ਆ ਜਾਣਾ ਇਹਦੇ ਵਿੱਚ, ਕੀ ਲਿਖਾਂਗੇ, ਅਪਰਤੱਖ ਕਰ ਮਾਈਨਸ ਸਬਸਿਡੀ। ਨੈਕਸਟ ਹੈ ਜੀ ਆਪਣੇ ਕੋਲ ਕੁਐਸਚਨ ਨੰਬਰ 20, ਨਿਵੇਸ਼ ਗੁਣਕ ਤੋਂ ਕੀ ਭਾਵ ਹੈ। ਤੇ ਨਿਵੇਸ਼ ਗੁਣਕ ਨੂੰ ਆਪਾਂ ਸਭ ਤੋਂ ਪਹਿਲਾਂ ਕੇ ਨਾਲ ਦਰਸਾਉਂਦੇ ਹਾਂ, ਤਾਂ ਫਾਰਮੂਲਾ ਲਿਖ ਲਾਂਗੇ ਡੈਲਟਾ ਵਾਈ ਬਟਾ ਡੈਲਟਾ ਐਲ। ਤਾਂ ਕੀ ਲਿਖਾਂਗੇ ਇਹਦਾ, ਨਿਵੇਸ਼ ਗੁਣਕ ਤੋਂ ਭਾਵ ਆਮਦਨ ਵਿੱਚ ਪਰਿਵਰਤਨ, ਜਿਹਨੂੰ ਆਪਾਂ ਡੈਲਟਾ ਵਾਈ ਕਹਿੰਦੇ ਹਾਂ, ਅਤੇ ਨਿਵੇਸ਼ ਵਿੱਚ ਪਰਿਵਰਤਨ, ਜਿਹਨੂੰ ਡੈਲਟਾ ਆਈ ਕਹਿੰਦੇ ਹਾਂ, ਦੇ ਅਨੁਪਾਤ ਤੋਂ ਹੈ। ਕਲੀਅਰ ਹੋ ਗਿਆ ਜੀ। ਕੁਐਸਚਨ ਨੰਬਰ 21, ਬੰਦ ਅਰਥ ਵਿਵਸਥਾ ਤੋਂ ਕੀ ਭਾਵ ਹੈ। ਠੀਕ ਹੈ, ਅਜਿਹੀ ਅਰਥ ਵਿਵਸਥਾ ਜਿਸ ਵਿੱਚ ਅਜਾਤ ਨਿਰਜਾਤ ਨਹੀਂ ਹੁੰਦਾ, ਉਹਨੂੰ ਕੀ ਕਹਿੰਦੇ ਆ, ਬੰਦ ਅਰਥ ਵਿਵਸਥਾ। ਠੀਕ ਹੈ ਜੀ, ਜੇ ਪੁੱਛ ਲੈਣ ਖੁੱਲ੍ਹੀ ਅਰਥ ਵਿਵਸਥਾ, ਜਿਹਦੇ ਅਜਿਹੀ ਅਰਥ ਵਿਵਸਥਾ ਜਿਹਦੇ ਵਿੱਚ ਅਜਾਤ ਅਤੇ ਨਿਰਜਾਤ ਹੁੰਦਾ ਹੈ, ਉਹਨੂੰ ਕੀ ਕਹਾਂਗੇ, ਖੁੱਲ੍ਹੀ ਅਰਥ ਵਿਵਸਥਾ। ਇੱਕ ਇੱਕ ਲਾਈਨ ਦੇ ਵਿੱਚ ਆਪਾਂ ਲਿਖ ਜਾ ਸਕਦੇ ਹਾਂ। ਹਾਂਜੀ, ਉਸ ਤੋਂ ਬਾਅਦ ਹੈ ਜੀ ਸਵਾਲ ਨੰਬਰ 23। ਹਾਂਜੀ, ਇਸ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ, ਲਾਭ ਦੇ ਵਿਭਿੰਨ ਤੱਤ ਦੱਸੋ। ਹਾਂਜੀ, ਲਾਭ ਦੇ ਜਿਹੜੇ ਤੱਤ ਹੈ ਉਹ 3 ਹੁੰਦੇ ਆ। ਨੰਬਰ 1 ਹੈ ਜਿਹੜਾ ਉਹ ਹੁੰਦਾ ਹੈ ਜੀ ਆਪਣੇ ਕੋਲ ਲਾਭ ਅੰਸ਼, ਜਿਹਨੂੰ ਆਪਾਂ ਡਿਵੀਡੈਂਡ ਕਹਿ ਦਿੰਦੇ ਹਾਂ। ਨੰਬਰ 2 ਹੁੰਦਾ ਹੈ ਜੀ ਆਪਣੇ ਕੋਲ ਨਿਗਮ ਕਰ, ਜਿਹਨੂੰ ਲਾਭ ਕਰ ਵੀ ਕਹਿ ਦਿੰਦੇ ਆਪਾਂ, ਕਾਰਪੋਰੇਟ ਟੈਕਸ ਜਾਂ ਪ੍ਰੋਫਿਟ ਟੈਕਸ। ਨੰਬਰ 3 ਹੁੰਦਾ ਅਨਵੰਡਿਆ ਲਾਭ। ਠੀਕ ਹੈ, ਅਨਵੰਡਿਆ ਲਾਭ, ਅਨਵੰਡੇ ਲਾਭ ਨੂੰ ਆਪਾਂ ਉਦਮੀਆਂ ਦੀਆਂ ਬੱਚਤਾਂ ਕਹਿ ਦਿੰਦੇ ਹਾਂ, ਉਦਮੀਆਂ ਦੀਆਂ ਬੱਚਤਾਂ। ਠੀਕ ਹੈ ਜੀ, ਕਲੀਅਰ ਹੋ ਗਿਆ। ਇਹ ਵੀ ਤੁਸੀਂ ਧਿਆਨ ਰੱਖਣਾ, ਇੰਪੋਰਟੈਂਟ ਹੈ, ਐਗਜ਼ਾਮ ਦੇ ਵਿੱਚ ਪੁੱਛਿਆ ਗਿਆ। ਹਾਂਜੀ, ਉਸ ਤੋਂ ਬਾਅਦ ਹੈ ਜੀ ਸਵਾਲ ਨੰਬਰ 24। ਹਾਂਜੀ, ਇਸ ਵਿੱਚ ਪੁੱਛਿਆ ਗਿਆ, ਆਪਣੇ ਸਮਸ਼ਟੀ ਅਰਥਸ਼ਾਸਤਰ ਵਿੱਚ ਉਤਪਾਦਕ ਖੇਤਰ ਤੋਂ ਕੀ ਭਾਵ ਹੈ। ਠੀਕ ਹੈ, ਗੱਲ ਹੋ ਰਹੀ ਹੈ ਉਤਪਾਦਕ ਖੇਤਰ ਦੀ। ਕੀ ਲਿਖਾਂਗੇ, ਅਜਿਹਾ ਖੇਤਰ ਹੈ ਜਿਸ ਦੁਆਰਾ ਵਸਤੂਆਂ ਅਤੇ
ਸੇਵਾਵਾਂ ਦਾ ਉਤਪਾਦਨ ਕੀਤਾ ਜਾਂਦਾ ਹੈ। ਠੀਕ ਹੈ ਜੀ, ਇਹਨੂੰ ਆਪਾਂ ਕੀ ਕਹਿੰਦੇ ਹਾਂ ਜੀ, ਆਪਾਂ ਉਤਪਾਦਨ ਕੀਤਾ। ਸਵਾਲ ਨੰਬਰ ਹੈ ਜੀ ਆਪਣੇ ਕੋਲ 25। ਹਾਂਜੀ, ਵਿਭਿੰਨ ਸਾਧਨ ਭੁਗਤਾਨ ਕਿਹੜੇ ਹਨ, ਗੱਲ ਹੋ ਰਹੀ ਹੈ ਸਾਧਨ ਭੁਗਤਾਨ। ਹਾਂਜੀ, ਭੂਮੀ ਹੈ ਉਸਨੂੰ ਉਹਦੀਆਂ ਸੇਵਾਵਾਂ ਦੇ ਬਦਲੇ ਲਗਾਨ, ਠੀਕ ਹੈ ਜੀ, ਮਜ਼ਦੂਰ ਨੂੰ ਮਜ਼ਦੂਰੀ, ਠੀਕ ਹੈ ਜੀ, ਉੱਦਮੀ ਨੂੰ ਲਾਭ ਅਤੇ ਪੂੰਜੀ ਨੂੰ ਵਿਆਜ, ਠੀਕ ਹੈ ਜੀ, ਇਹ ਸਾਧਨਾਂ ਦੀਆਂ ਸੇਵਾਵਾਂ ਦਾ ਭੁਗਤਾਨ ਕੀਤਾ ਜਾਂਦਾ ਹੈ। ਠੀਕ ਹੈ ਜੀ, ਇਹੀ ਲਿਖਣਾ ਸੀ ਇਹਦੇ ਵਿੱਚ ਆਪਾਂ। ਸਵਾਲ ਨੰਬਰ 26। ਹਾਂਜੀ, ਸਵਾਲ ਨੰਬਰ 26 ਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ, ਸਧਾਰਨ ਨਿਵਾਸੀ ਤੋਂ ਕੀ ਭਾਵ ਹੈ। ਹਾਂਜੀ, ਸਧਾਰਨ ਨਿਵਾਸੀ ਕਿਹੜੇ ਹੁੰਦੇ ਆ ਜੋ ਦੋ ਸ਼ਰਤਾਂ ਪੂਰੀਆਂ ਕਰਨ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ ਸਧਾਰਨ ਨਿਵਾਸੀ। ਪਹਿਲੀ ਕਿਹੜੀ, ਘੱਟੋ ਘੱਟ 1 ਸਾਲ ਤੋਂ ਵੱਧ ਦਾ ਸਮਾਂ ਕਿਸੇ ਦੇਸ਼ ਵਿੱਚ ਰਹਿੰਦਾ ਹੋਵੇ। ਨੰਬਰ 2, ਉਸ ਦੀ ਆਰਥਿਕ ਰੁਚੀ ਉਸ ਦੇਸ਼ ਦੇ ਵਿਕਾਸ ਵਿੱਚ ਹੋਵੇ। ਠੀਕ ਹੈ ਜੀ, ਉਸ ਵਿਅਕਤੀ ਨੂੰ ਕੀ ਕਿਹਾ ਜਾਏਗਾ ਸਧਾਰਨ ਨਿਵਾਸੀ। ਸਵਾਲ ਨੰਬਰ 27। ਹਾਂਜੀ, ਇਹਦੇ ਵਿੱਚ ਪੁੱਛਿਆ ਗਿਆ ਘਰੇਲੂ ਸੀਮਾ ਤੋਂ ਕੀ ਭਾਵ ਹੈ। ਠੀਕ ਹੈ ਜੀ, ਘਰੇਲੂ ਸੀਮਾ ਕੀ ਹੁੰਦਾ ਹੈ। ਘਰੇਲੂ ਸੀਮਾ, ਠੀਕ ਹੈ ਜੀ, ਉਹ ਸੀਮਾ ਹੈ ਜਿਸ ਵਿੱਚ ਭੂਗੋਲਿਕ ਖੇਤਰ ਤੋਂ ਇਲਾਵਾ ਉਹ ਸਾਰਾ ਖੇਤਰ ਸ਼ਾਮਲ ਕੀਤਾ ਜਾਂਦਾ ਹੈ। ਉਹ ਸਾਰਾ ਖੇਤਰ ਸ਼ਾਮਲ ਕੀਤਾ ਜਾਂਦਾ ਹੈ ਜਿੱਥੇ ਜਿੱਥੇ ਆਰਥਿਕ ਕਿਰਿਆਵਾਂ ਭਾਵ ਦੇਸ਼ ਦਾ ਉਤਪਾਦਨ ਹੁੰਦਾ ਹੈ। ਕਲੀਅਰ ਹੋ ਗਿਆ, ਭੂਗੋਲਿਕ ਸੀਮਾ ਤਾਂ ਲੈਣੀ ਲੈਣੀ ਹੈ, ਉਸ ਤੋਂ ਬਿਨਾਂ ਉਹ ਸਾਰਾ ਖੇਤਰ ਸ਼ਾਮਲ ਕਰਨਾ ਜਿੱਥੇ ਆਰਥਿਕ ਕਿਰਿਆਵਾਂ ਹੁੰਦੀਆਂ ਭਾਵ ਦੇਸ਼ ਦਾ ਜਿਹੜਾ ਉਤਪਾਦ ਇਕਾਈਆਂ ਲੱਗੀਆਂ ਹੋਈਆਂ। ਕਲੀਅਰ ਹੋ ਗਿਆ। ਨੈਕਸਟ ਹੈ ਜੀ ਆਪਣੇ ਕੋਲ ਸਵਾਲ ਨੰਬਰ 28। ਜੇ ਇਹਦੇ ਵਿੱਚ ਪੁੱਛਿਆ ਗਿਆ ਆਪਣੇ ਕੋਲ ਸ਼ੁੱਧ ਨਰਜਾਤ, ਸਿੱਧਾ ਫਾਰਮੂਲਾ ਲਿਖ ਕੇ ਆਉਣਾ ਜੀ, ਨਰਜਾਤ ਮਾਈਨਸ ਆਜ਼ਾਦ। ਹਾਂਜੀ, ਸਵਾਲ ਨੰਬਰ ਹੈ ਜੀ 29। ਹਾਂਜੀ, ਇਹਦੇ ਵਿੱਚ ਪੁੱਛਿਆ ਗਿਆ ਕਰ ਕੀ ਹੈ। ਕਹਿੰਦੇ ਕਰ ਇੱਕ ਲਾਜ਼ਮੀ ਅਤੇ ਕਾਨੂੰਨੀ ਭੁਗਤਾਨ ਹੈ ਜੋ ਕਿ ਹਰ ਨਾਗਰਿਕ ਦੁਆਰਾ ਦਿੱਤਾ ਜਾਂਦਾ ਹੈ, ਪਰ ਬਦਲੇ ਵਿੱਚ ਕੋਈ ਸੇਵਾ ਦੀ ਮੰਗ ਨਹੀਂ ਕਰ ਸਕਦਾ। ਠੀਕ ਹੈ ਜੀ, ਕਲੀਅਰ ਹੋ ਗਿਆ। ਸਵਾਲ ਨੰਬਰ ਹੈ ਜੀ ਆਪਣੇ ਕੋਲ 30। ਹਾਂਜੀ, ਇਹਦੇ ਵਿੱਚ ਪੁੱਛਿਆ ਗਿਆ ਹਸਤਾਂਤਰਨ ਭੁਗਤਾਨ ਕੀ ਹੁੰਦੇ ਆ। ਇੱਕ ਤਰਫਾ ਹੁੰਦੇ ਆ ਸਭ ਤੋਂ ਪਹਿਲਾਂ ਭੁਗਤਾਨ, ਠੀਕ ਹੈ ਜੀ, ਅਤੇ ਇਹ ਆਰਥਿਕ ਵਿਕਾਸ ਵਿੱਚ ਕੋਈ ਯੋਗਦਾਨ ਨਹੀਂ ਪਾਉਂਦੇ, ਰਾਸ਼ਟਰੀ ਆਮਦਨ ਦੀ ਗਣਨਾ ਵਿੱਚ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ, ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਉਦਾਹਰਣਾਂ ਲਿਖ ਦਿਓ, ਜਿਵੇਂ ਬੁਢਾਪਾ ਪੈਨਸ਼ਨ, ਠੀਕ ਹੈ ਜੀ, ਵਿਧਵਾ ਪੈਨਸ਼ਨ, ਬੇਰੁਜ਼ਗਾਰੀ ਭੱਤਾ ਆਦਿ। ਠੀਕ ਹੈ ਜੀ, ਕਲੀਅਰ ਹੋ ਗਿਆ। ਸਵਾਲ ਨੰਬਰ 31। ਸਵਾਲ ਨੰਬਰ 31 ਦੇ ਵਿੱਚ ਪੁੱਛਿਆ ਗਿਆ ਮੁਦਰਾ ਤੋਂ ਕੀ ਭਾਵ ਹੈ। ਠੀਕ ਹੈ ਜੀ, ਮੁਦਰਾ ਕੀ ਹੈ। ਹਰ ਉਹ ਵਸਤੂ ਜਿਸ ਨੂੰ ਸਰਵ ਵਿਆਪਕ ਰੂਪ ਵਿੱਚ ਵਟਾਂਦਰੇ ਦੇ ਮਾਧਿਅਮ ਦੇ ਰੂਪ ਵਿੱਚ, ਠੀਕ ਹੈ, ਸਰਵ ਵਿਆਪਕ ਰੂਪ ਵਿੱਚ ਅਤੇ ਵਟਾਂਦਰੇ ਦੇ ਮਾਧਿਅਮ ਦੇ ਰੂਪ ਵਿੱਚ ਸਵੀਕਾਰ ਕੀਤਾ ਜਾਂਦਾ ਹੈ। ਠੀਕ ਹੈ ਜੀ, ਇਸ ਤੋਂ ਇਲਾਵਾ ਇਹ ਦੋ ਕੰਮ ਹੋਰ ਕਰਦੀ ਹੈ। ਠੀਕ ਹੈ, ਇਸ ਤੋਂ ਇਲਾਵਾ ਇੱਕ ਤਾਂ ਮੁੱਲ ਦਾ, ਠੀਕ ਹੈ ਜੀ, ਭੰਡਾਰ ਅਤੇ ਮੁੱਲ ਦਾ ਮਾਪ, ਇਹ ਕੰਮ ਵੀ ਕਰਦੀ ਹੈ ਉਹ ਵਸਤੂ, ਉਹਨੂੰ ਆਪਾਂ ਕੀ ਕਹਾਂਗੇ, ਮੁਦਰਾ। ਹਾਂਜੀ, ਸਵਾਲ ਨੰਬਰ 32। ਪੁੱਛਿਆ ਗਿਆ ਪਰਿਚਾਲਨ ਵੇਸ਼ੀ ਤੋਂ ਕੀ ਭਾਵ ਹੈ। ਪਰਿਚਾਲਨ ਵੇਸ਼ੀ ਲਿਖਾਂਗੇ ਜੀ, ਸੰਪੱਤੀ ਅਤੇ ਉਦਮਾਂ ਤੋਂ ਪ੍ਰਾਪਤ ਆਮਦਨ ਨੂੰ ਕੀ ਕਹਾਂਗੇ ਜੀ, ਪਰਿਚਾਲਨ ਵੇਸ਼ੀ। ਠੀਕ ਹੈ ਜੀ, ਇਹਦੇ ਵਿੱਚ ਕੀ ਸ਼ਾਮਿਲ ਹੋਏਗਾ, ਇਹਦੇ ਵਿੱਚ ਲਗਾਨ, ਕਿਰਾਇਆ, ਲਾਭ, ਵਿਆਜ, ਇਸ ਨੂੰ ਆਪਾਂ ਜੋੜਾਂਗੇ ਤਾਂ ਆਪਣੇ ਕੋਲ ਬਣ ਜਾਏਗੀ ਓਪਰੇਟਿੰਗ ਸਰਪਲਸ। ਠੀਕ ਹੈ ਜੀ, ਸਵਾਲ ਨੰਬਰ ਹੈ ਜੀ 33। ਗੌਣ ਖੇਤਰ ਤੋਂ ਕੀ ਭਾਵ ਹੈ। ਗੌਣ ਖੇਤਰ ਕਿਹੜਾ ਹੁੰਦਾ। ਹਾਂਜੀ, ਅਜਿਹਾ ਖੇਤਰ
ਜਿੱਥੇ ਵਸਤੂਆਂ ਦਾ ਉਤਪਾਦਨ ਕੀਤਾ ਜਾਂਦਾ ਹੈ। ਕੀ ਕੀਤਾ ਜਾਂਦਾ ਹੈ? ਵਸਤੂਆਂ ਦਾ ਉਤਪਾਦਨ ਕੀਤਾ ਜਾਂਦਾ ਹੈ, ਠੀਕ ਹੈ। ਇਹਨੂੰ ਆਪਾਂ ਮੈਨੂਫੈਕਚਰਿੰਗ ਸੈਕਟਰ ਵੀ ਕਹਿ ਦਿੰਦੇ ਹਾਂ ਜਾਂ ਉਦਯੋਗਿਕ ਸੈਕਟਰ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਉਦਯੋਗਿਕ ਖੇਤਰ ਵੀ ਕਿਹਾ ਜਾਂਦਾ, ਜਿਵੇਂ ਖੰਡ ਮਿਲ ਹੋ ਗਈ, ਠੀਕ ਹੈ ਜੀ, ਆਦਿ। ਠੀਕ ਹੈ, ਇਸ ਤਰ੍ਹਾਂ ਲਿਖ ਕੇ ਆਉਣਾ। ਫਿਰ ਆਪਣੇ ਕੋਲ ਆ ਜਾਂਦਾ ਜੀ ਸਵਾਲ ਨੰਬਰ 34। ਇਹ ਸੀਗਾ ਮੁੱਢਲਾ ਮੁੱਢਲਾ ਖੇਤਰ। ਮੁੱਢਲਾ ਖੇਤਰ ਕਿਹੜਾ? ਅਜਿਹਾ ਖੇਤਰ ਜੋ ਕੁਦਰਤੀ ਸਾਧਨਾਂ ਦਾ ਪ੍ਰਯੋਗ ਕਰਦਾ ਹੈ, ਠੀਕ ਹੈ ਜੀ, ਪ੍ਰਯੋਗ ਕਰਕੇ ਵਸਤੂਆਂ ਦਾ ਉਤਪਾਦਨ ਕਰਦਾ ਹੈ, ਜਿਵੇਂ ਭੂਮੀ, ਜੰਗਲ, ਵਨ, ਖਾਣਾ ਆਦਿ। ਠੀਕ ਹੈ, ਕਲੀਅਰ ਹੋ ਗਿਆ। 35th ਜਿਹੜਾ ਸਵਾਲ ਆਪਣੇ ਕੋਲ, ਉਹ ਆ ਜੀ ਸੇਵਾ ਖੇਤਰ। ਸੇਵਾ ਖੇਤਰ ਕਿਹੜਾ ਹੈ? ਅਜਿਹਾ ਖੇਤਰ ਜਿੱਥੇ ਸੇਵਾਵਾਂ ਦਾ ਉਤਪਾਦਨ ਹੁੰਦਾ ਹੈ। ਕਿਹਦਾ ਹੁੰਦਾ ਹੈ? ਸੇਵਾਵਾਂ ਦਾ ਉਤਪਾਦਨ ਹੁੰਦਾ ਹੈ, ਉਹਨੂੰ ਕੀ ਕਹਿ ਦਿੰਦੇ ਆ? ਸੇਵਾ ਖੇਤਰ। ਜਿਵੇਂ ਆਵਾਜਾਈ, ਸੰਚਾਰ, ਬੈਂਕਿੰਗ ਆਦਿ। ਸਵਾਲ ਨੰਬਰ 36। ਹਾਂਜੀ, ਸਵਾਲ ਨੰਬਰ 36 ਹੈ ਜਿਹੜਾ, ਇਹਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਹੈ ਪ੍ਰੇਰਿਤ ਨਿਵੇਸ਼। ਹਾਂਜੀ, ਪ੍ਰੇਰਿਤ ਨਿਵੇਸ਼ ਕਿਹੜਾ ਹੁੰਦਾ? ਅਜਿਹਾ ਨਿਵੇਸ਼ ਜੋ ਆਮਦਨ ਦੀ ਮਾਤਰਾ ਅਤੇ ਲਾਭ ਦੀ ਦਰ ਤੇ ਨਿਰਭਰ ਕਰਦਾ ਹੈ, ਉਹਨੂੰ ਕੀ ਕਹਿ ਦਿੰਦੇ ਆ? ਪ੍ਰੇਰਿਤ ਨਿਵੇਸ਼। ਠੀਕ ਹੈ ਜੀ, ਇਹ ਨਿੱਜੀ ਜਾਂ ਪ੍ਰਾਈਵੇਟ ਨਿਵੇਸ਼ਕਾਂ ਦੁਆਰਾ ਕੀਤਾ ਜਾਂਦਾ, ਇਹ ਵੀ ਧਿਆਨ ਰੱਖ ਲਿਓ। ਅਤੇ ਇਹ ਤੇਜ਼ੀ ਦੀ ਸਥਿਤੀ ਵਿੱਚ ਹੀ ਕੀਤਾ ਜਾਂਦਾ। ਇਹਦੇ ਨਾਲ ਇੱਕ ਸਵਾਲ ਹੈ ਜੀ, ਸਵੈ ਚਾਲਿਤ ਨਿਵੇਸ਼ ਤੋਂ ਕੀ ਭਾਵ ਹੈ? ਹਾਂਜੀ, ਅਜਿਹਾ ਨਿਵੇਸ਼ ਜਿਹੜਾ ਆਮਦਨ ਦੀ ਮਾਤਰਾ ਅਤੇ ਲਾਭ ਦੀ ਦਰ ਤੇ ਨਿਰਭਰ ਨਹੀਂ ਕਰਦਾ, ਠੀਕ ਹੈ ਜੀ, ਉੱਪਰਲਾ ਕਰਦਾ ਇਹ ਨਹੀਂ ਕਰਦਾ, ਇਹਨੂੰ ਕੌਣ ਕਰਦਾ? ਇਹਨੂੰ ਸਰਕਾਰ ਕਰਦੀ ਹੈ। ਇਹਨੂੰ ਕੌਣ ਕਰਦਾ? ਇਹਨੂੰ ਨਿੱਜੀ ਨਿਵੇਸ਼ ਕਰਦੇ ਹੈ, ਠੀਕ ਹੈ। ਇਹ ਤੇਜ਼ੀ ਦੀ ਸਥਿਤੀ ਵਿੱਚ ਕੀਤਾ ਜਾਂਦਾ ਹੈ ਅਤੇ ਇਹ ਮੰਦੀ ਦੀ ਸਥਿਤੀ ਨੂੰ ਦੂਰ ਕਰਨ ਲਈ ਸਰਕਾਰ ਦੁਆਰਾ ਕੀਤਾ ਜਾਂਦਾ। ਕਲੀਅਰ ਹੋ ਗਿਆ? ਹਾਂਜੀ, ਇਸ ਤਰੀਕੇ ਨਾਲ ਲਿਖਿਆ ਜਾਏਗਾ। ਸਵਾਲ ਨੰਬਰ ਚੱਲਦੇ ਹਾਂ ਜੀ 38 'ਤੇ। ਸਵਾਲ ਨੰਬਰ 38 ਦੇ ਵਿੱਚ ਪੁੱਛਿਆ ਗਿਆ MPC ਅਤੇ ਨਿਵੇਸ਼ ਗੁਣਕ ਦਾ ਸੰਬੰਧ ਹੈ, ਠੀਕ ਹੈ, ਦੱਸਣਾ ਆਪਾਂ। ਹਾਂਜੀ, ਇਹਨਾਂ ਵਿੱਚ ਸਿੱਧਾ ਸੰਬੰਧ ਹੁੰਦਾ ਹੈ, ਠੀਕ ਹੈ। ਮਤਲਬ ਕੀ ਹੈ? ਜੇ MPC ਦਾ ਮੁੱਲ ਵਧੇਗਾ ਤਾਂ ਨਿਵੇਸ਼ ਗੁਣਕ ਦਾ ਮੁੱਲ ਵਧੇਗਾ, ਜੇ MPC ਦਾ ਮੁੱਲ ਘਟੇਗਾ ਤਾਂ ਗੁਣਕ ਦਾ ਨਿਵੇਸ਼ ਦਾ ਵੀ ਮੁੱਲ ਘਟੇਗਾ। ਇਹ ਫਾਰਮੂਲਾ ਲਿਖਿਆ ਹੋਣਾ 1/(-MPC), ਸੰਬੰਧ ਸਿੱਧਾ ਰੱਖ ਲੈਣਾ। ਇਸੇ ਤਰ੍ਹਾਂ ਸਵਾਲ ਇੱਕ ਹੋਰ ਹੈ ਜੀ, MPS ਅਤੇ K ਵਿੱਚ ਸੰਬੰਧ ਦੱਸਣਾ ਆਪਾਂ। ਹਾਂਜੀ, ਇੱਥੇ ਸੰਬੰਧ ਉਲਟਾ ਹੁੰਦਾ ਹੈ, ਠੀਕ ਹੈ। ਮਤਲਬ ਕੀ ਹੈ? MPS ਜਿੰਨਾ ਮੁੱਲ ਜ਼ਿਆਦਾ ਹੋਏਗਾ ਨਿਵੇਸ਼ ਗੁਣਕ ਦਾ ਮੁੱਲ ਉਨਾ ਘੱਟ ਹੋਏਗਾ, ਜਿੰਨਾ MPS ਦਾ ਮੁੱਲ ਘੱਟ ਹੋਏਗਾ ਨਿਵੇਸ਼ ਗੁਣਕ ਦਾ ਮੁੱਲ ਉਨਾ ਵੱਧ ਹੋਏਗਾ। ਹਾਂਜੀ, ਮੈਂ ਇੱਥੇ ਐਰੋ ਲਗਾ ਰਿਹਾ, ਪਰ ਤੁਸੀਂ ਐਰੋ ਨਹੀਂ ਲਗਾਉਣੇ, ਤੁਸੀਂ ਇੱਕ ਸੈਂਟੈਂਸ ਲਿਖ ਕੇ ਆਉਣਾ, ਧਿਆਨ ਰੱਖਣਾ, ਠੀਕ ਹੈ ਜੀ। ਇੱਥੇ ਫਾਰਮੂਲਾ ਲਿਖ ਦਿਆਂਗੇ 1/MPS, ਕਿਤੇ ਮੇਰੇ ਵਾਂਗੂ ਹੀ ਐਰੋ ਉੱਥੇ ਲਿਖ ਕੇ ਆ ਜਾਓ, ਇਹ ਤਾਂ ਜਸਟ ਤੁਹਾਨੂੰ ਇੱਕ ਸਮਝਾਉਣ ਵਾਸਤੇ ਮੈਂ ਲਿਖ ਰਿਹਾ ਇੱਥੇ। ਹਾਂਜੀ, ਉਸ ਤੋਂ ਬਾਅਦ ਹੈ ਜੀ ਆਪਣੇ ਕੋਲ 40, ਕੁਐਸਚਨ ਨੰਬਰ 40। ਹਾਂਜੀ, ਇਸ ਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਸਟਾਕ ਵਿੱਚ ਪਰਿਵਰਤਨ ਤੋਂ ਕੀ ਭਾਵ ਹੈ, ਠੀਕ ਹੈ। ਸਟਾਕ ਵਿੱਚ ਪਰਿਵਰਤਨ ਸਿੱਧਾ ਫਾਰਮੂਲਾ ਲਿਖਿਆ ਜਾਣਾ, ਲਿਖਣਾ ਹੈ ਅੰਤਿਮ ਸਟਾਕ ਮਾਈਨਸ ਆਰੰਭਿਕ ਸਟਾਕ, ਠੀਕ ਹੈ ਜੀ, ਇਸ ਤਰੀਕੇ ਨਾਲ ਇਹ ਬਣੇਗਾ। ਹਾਂਜੀ, ਨੈਕਸਟ ਆਪਣੇ ਕੋਲ ਹੈ ਜੀ ਸਮ ਨੰਬਰ 41। ਹਾਂਜੀ, ਨਿਵੇਸ਼ ਤੋਂ ਕੀ ਭਾਵ ਹੈ? ਲਿਖਾਂਗੇ ਜੀ ਪੂੰਜੀ ਸਟਾਕ ਵਿੱਚ ਹੋਣ ਵਾਲੇ ਵਾਧੇ ਨੂੰ ਕੀ ਕਹਿੰਦੇ ਆਪਾਂ? ਨਿਵੇਸ਼। ਇਸ ਨੂੰ ਆਪਾਂ ਪੂੰਜੀ ਨਿਰਮਾਣ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਇਹਦੀ ਮਹੱਤਤਾ ਦੀ ਗੱਲ ਕਰੀਏ ਤਾਂ ਜੇ ਨਿਵੇਸ਼ ਵਿੱਚ ਵਾਧਾ ਹੋਏਗਾ ਤਾਂ ਦੇਸ਼ ਉੱਨਤੀ ਦੀਆਂ ਰਾਹਾਂ 'ਤੇ ਹੋਏਗਾ, ਠੀਕ ਹੈ। ਇੱਕ ਗੱਲ ਧਿਆਨ ਰੱਖਣੀ ਹੈ, ਨਿਵੇਸ਼ ਦੇ ਨਾਲ ਦੋ ਚੀਜ਼ਾਂ ਹੋਣਗੀਆਂ, ਉਤਪਾਦਨ ਵਾਧਾ ਹੁੰਦਾ ਹਮੇਸ਼ਾ, ਠੀਕ ਹੈ ਜੀ, ਅਤੇ ਦੂਸਰਾ ਰੋਜ਼ਗਾਰ ਵਿੱਚ ਵਾਧਾ ਹੁੰਦਾ। ਇਹ ਦੋ ਘਟਨਾਵਾਂ ਘਟਣਗੀਆਂ, ਫਿਰ ਹੀ ਆਪਾਂ ਨਿਵੇਸ਼ ਕਵਾਂਗੇ। ਉਸ ਤੋਂ ਬਾਅਦ ਜੀ ਸਵਾਲ ਨੰਬਰ 42, ਉਪਭੋਗ ਤੋਂ ਕੀ ਭਾਵ ਹੈ? ਆਮਦਨ ਦਾ ਉਹ ਹਿੱਸਾ ਜੋ ਜੋ ਉਪਭੋਗ ਵਸਤਾਂ 'ਤੇ ਖਰਚ ਕੀਤਾ ਜਾਂਦਾ ਹੈ ਨੂੰ ਉਪਭੋਗ ਖਰਚ ਲਿਖਣਾ ਸੀ, ਅਤੇ ਖਰਚ ਕਿਹਾ ਜਾਂਦਾ ਹੈ। ਉਪਭੋਗ ਕੀ ਕਿਹਾ ਜਾਂਦਾ? ਖਰਚ ਕਿਹਾ ਜਾਂਦਾ, ਠੀਕ ਹੈ ਜੀ, ਇਸ ਤਰੀਕੇ ਨਾਲ ਲਿਖਿਆ ਜਾਏਗਾ। ਹਾਂਜੀ, ਉਸ ਤੋਂ ਬਾਅਦ ਆਪਣੇ ਕੋਲ ਹੈ ਫਾਰਮੂਲੇ ਪੁੱਛਿਆ ਆਪਾਂ ਨੂੰ, ਔਸਤ ਉਪਭੋਗ ਪ੍ਰਵਿਰਤੀ ਦਾ ਫਾਰਮੂਲਾ। ਸਵਾਲ ਨੰਬਰ ਆਪਣੇ ਕੋਲ ਹੈ ਜੀ ਇਹ 43। ਹਾਂਜੀ, ਇਹ ਹੁੰਦਾ C/Y। ਜੇ APS ਦਾ ਪੁੱਛ ਲੈਣ ਤਾਂ S/Y, ਸੰਬੰਧ ਵੀ ਇੱਥੇ ਨੋਟ ਕਰ ਲਓ ਤੁਸੀਂ, ਠੀਕ ਹੈ ਜੀ। ਇਹਨਾਂ ਦਾ ਜੋੜ ਇੱਕ ਹੁੰਦਾ, ਇੱਥੇ ਨਾਲ ਹੀ MPC ਦਾ ਫਾਰਮੂਲਾ ਵੀ ਨੋਟ ਕਰ ਲਓ, ਠੀਕ ਹੈ ਜੀ, ਆਹ ਹੁੰਦਾ। ਅਤੇ MPS ਦਾ ਫਾਰਮੂਲਾ ਵੀ ਨੋਟ ਕਰ ਲਓ, ਠੀਕ ਹੈ ਜੀ। ਅਤੇ ਇਹਨਾਂ ਦਾ ਸੰਬੰਧ ਦੀ ਗੱਲ ਕਰੀਏ, MPC ਅਤੇ MPS ਦਾ ਵੀ ਇੱਕ ਹੁੰਦਾ, ਇਹ ਵੀ ਤੁਸੀਂ ਧਿਆਨ 'ਚ ਰੱਖ ਲੈਣਾ। ਸਵਾਲ ਨੰਬਰ 44, 44। ਪ੍ਰਗਤੀਸ਼ੀਲ ਕਰ ਤੋਂ ਕੀ ਭਾਵ ਹੈ? ਅਜਿਹਾ ਕਰ
ਜਿਸ ਵਿੱਚ ਆਮਦਨ ਵਧਣ ਤੇ ਕਰ ਦੀ ਦਰ ਵਧਦੀ ਹੈ ਨੂੰ ਕੀ ਕਹਾਂਗੇ? ਪ੍ਰਗਤੀਸ਼ੀਲ ਕਰ ਕਿਹਾ ਜਾਂਦਾ ਹੈ। ਕਲੀਅਰ ਹੋ ਗਿਆ? ਇਹ ਜਿਹੜਾ ਹੈਗਾ ਨਿਆਂ ਸੰਗਤ ਟੈਕਸ ਹੁੰਦਾ ਹੈ। ਕਿਹੜਾ ਟੈਕਸ ਹੁੰਦਾ ਜੀ? ਨਿਆਂ ਸੰਗਤ। ਨਿਆਂ ਸੰਗਤ ਕਿਉਂ ਕਹਿੰਦੇ ਇਹਨੂੰ? ਕਿਉਂਕਿ ਇਹਦਾ ਜਿਹੜਾ ਭਾਰ ਹੈ ਉਹ ਗਰੀਬਾਂ ਦੇ ਇਹਦੇ ਟੈਕਸ ਦਾ ਭਾਰ ਘੱਟ ਅਤੇ ਅਮੀਰਾਂ 'ਤੇ ਇਸ ਟੈਕਸ ਦਾ ਭਾਰ ਜ਼ਿਆਦਾ ਹੁੰਦਾ, ਇਸ ਕਰਕੇ ਇਹਨੂੰ ਨਿਆਂ ਸੰਗਤ ਟੈਕਸ ਪ੍ਰਣਾਲੀ ਕਿਹਾ ਜਾਂਦਾ। ਕਲੀਅਰ? ਨੰਬਰ 45, ਰਾਜਕੋਸ਼ੀ ਨੀਤੀ ਤੋਂ ਕੀ ਭਾਵ ਹੈ? ਅਜਿਹੀ ਨੀਤੀ ਜੋ ਸਰਕਾਰ ਦੇ ਆਮਦਨ ਤੇ ਖਰਚ ਨਾਲ ਸੰਬੰਧਿਤ ਹੈ, ਹੁਣ ਕਿਹੜੀ ਕਹਾਂਗੇ? ਰਾਜਕੋਸ਼ੀ ਨੀਤੀ। ਨਾਲ ਹੀ ਆਪਣੇ ਕੋਲ ਆ ਜਾਏਗਾ ਮੌਦਰਿਕ ਨੀਤੀ। ਠੀਕ ਹੈ ਜੀ, ਲਿਖਾਂਗੇ ਮੁਦਰਾ ਦੀ ਪੂਰਤੀ ਅਤੇ ਵਿਆਜ ਦੀ ਦਰ ਨਾਲ ਸੰਬੰਧਿਤ ਜਿਹੜੀ ਨੀਤੀ ਹੈ ਉਹਨੂੰ ਕੀ ਕਹਾਂਗੇ? ਮੌਦਰਿਕ ਨੀਤੀ। ਕਲੀਅਰ ਹੋ ਗਿਆ ਜੀ? ਸਵਾਲ ਨੰਬਰ ਆਪਣੇ ਕੋਲ ਹੈ ਜੀ 46। ਹਾਂਜੀ, ਆਪਣੇ ਕੋਲ ਵਪਾਰ ਬਾਕੀ ਕੀ ਤੋਂ ਕੀ ਭਾਵ ਹੈ? ਹਾਂਜੀ, ਸਭ ਤੋਂ ਪਹਿਲਾਂ ਇਹ ਸੁੰਗੜੀ ਧਾਰਨਾ ਹੈ। ਠੀਕ ਹੈ ਜੀ, ਵਪਾਰ ਬਾਕੀ ਤੋਂ ਜੇ ਮੀਨਿੰਗ ਦੀ ਗੱਲ ਕਰ ਲਈਏ ਤਾਂ ਓਨਲੀ ਵਸਤੂਆਂ ਲੈਣੀਆਂ, ਆਪਾਂ ਵਸਤੂਆਂ ਦੇ ਆਯਾਤ ਅਤੇ ਨਿਰਯਾਤ ਨੂੰ ਕੀ ਕਹਾਂਗੇ ਆਪਾਂ? ਵਪਾਰ ਬਾਕੀ। ਠੀਕ ਹੈ। ਹਾਂਜੀ, ਉਸ ਤੋਂ ਬਾਅਦ ਹੈ ਜੀ ਕੁਐਸਚਨ ਨੰਬਰ 47, ਭੁਗਤਾਨ ਬਾਕੀ। ਹਾਂਜੀ, ਇਹ ਇੱਕ ਸੁੰਗੜੀ ਧਾਰਨਾ ਸੀ, ਵਪਾਰ ਬਾਕੀ ਅਤੇ ਭੁਗਤਾਨ ਬਾਕੀ ਇਹ ਵਿਸ਼ਾਲ ਧਾਰਨਾ ਹੈ। ਠੀਕ ਹੈ ਜੀ, ਇਹਦੇ ਵਿੱਚ ਕੀ ਕਰਨਾ ਹੈ? ਇਹਦੇ ਵਿੱਚ ਵਸਤੂਆਂ ਦੇ ਨਾਲ ਵਸਤੂਆਂ ਅਤੇ ਸੇਵਾਵਾਂ ਦੋਨੋਂ ਚੀਜ਼ਾਂ ਲੈਣੀਆਂ, ਸੇਵਾਵਾਂ ਦੇ ਆਯਾਤ ਅਤੇ ਨਿਰਯਾਤ ਨੂੰ ਕੀ ਕਹਾਂਗੇ ਆਪਾਂ? ਭੁਗਤਾਨ ਬਾਕੀ। ਕਲੀਅਰ ਹੋ ਗਿਆ ਜੀ? ਹਾਂਜੀ, ਕੁਐਸਚਨ ਨੰਬਰ ਆਪਣੇ ਕੋਲ ਹੈ ਜੀ 48, ਦਰ ਤੋਂ ਕੀ ਪਤਾ? ਫਿਰ ਵਟਾਂਦਰਾ ਦਰ। ਠੀਕ ਹੈ, ਇਹ ਕਿਹੜੀ ਦਰ ਹੈ? ਹਾਂਜੀ, ਇੱਕ ਅਜਿਹੀ ਦਰ ਹੈ ਜੋ ਸਰਕਾਰ ਦੁਆਰਾ ਨਿਰਧਾਰਿਤ ਕੀਤੀ ਜਾਂਦੀ ਹੈ। ਠੀਕ ਹੈ, ਸਰਕਾਰ ਦੁਆਰਾ ਨਿਰਧਾਰਿਤ ਕੀਤੀ ਜਾਂਦੀ ਹੈ ਉਹਨੂੰ ਆਪਾਂ ਸਥਿਰ ਵਟਾਂਦਰਾ ਦਰ ਕਹਿੰਦੇ ਹਾਂ। ਅਤੇ ਇਹਦੇ ਵਿੱਚ ਜਿਹੜੀਆਂ ਮੁਦਰਾ ਦਾ ਜਿਹੜਾ ਮੁੱਲ ਹੈ ਉਹਨੂੰ ਸੋਨੇ ਦੇ ਰੂਪ ਵਿੱਚ ਪ੍ਰਗਟ ਕੀਤਾ ਜਾਂਦਾ ਹੈ। ਠੀਕ ਹੈ ਜੀ, ਬਸ ਇੰਨਾ ਲਿਖਣਾ ਹੈ। ਸਵਾਲ ਨੰਬਰ 49। ਹਾਂਜੀ, ਲੋਚਸ਼ੀਲ ਜਾਂ ਪਰਿਵਰਤਨਸ਼ੀਲ ਵਟਾਂਦਰਾ ਦਰ ਕਿਹੜੀ ਹੈ? ਅਜਿਹੀ ਵਟਾਂਦਰਾ ਦਰ ਜੋ ਵਿਦੇਸ਼ੀ ਮੁਦਰਾ ਦੀ ਮੰਗ ਅਤੇ ਪੂਰਤੀ ਰਾਹੀਂ ਨਿਰਧਾਰਿਤ ਹੁੰਦੀ ਹੈ ਉਹਨੂੰ ਕੀ ਕਹੋਗੇ? ਲੋਚਸ਼ੀਲ ਵਟਾਂਦਰਾ ਦਰ ਜਾਂ ਪਰਿਵਰਤਨਸ਼ੀਲ ਵਟਾਂਦਰਾ ਦਰ। ਠੀਕ ਹੈ ਜੀ, ਕਲੀਅਰ ਹੋ ਗਿਆ? ਹਾਂਜੀ, ਨੈਕਸਟ ਹੈ ਜੀ ਆਪਣੇ ਕੋਲ ਸਵਾਲ ਨੰਬਰ 50, ਜੋ ਕਿ ਆਪਣੇ ਅੱਜ ਦਾ ਆਖਰੀ ਸਵਾਲ ਹੋਏਗਾ, ਉਹ ਹੈ ਜੀ ਕੇਂਦਰੀ ਬੈਂਕ ਤੋਂ ਕੀ ਭਾਵ ਹੈ? ਕੇਂਦਰੀ ਬੈਂਕ, ਹਾਂਜੀ, ਇਹ ਦੇਸ਼ ਦਾ ਸਰਵਉੱਚ ਬੈਂਕ ਹੁੰਦਾ, ਸਭ ਤੋਂ ਪਹਿਲਾਂ ਸਰਵਉੱਚ ਵਿੱਤੀ ਸੰਸਥਾ ਹੈ ਜੋ ਦੇਸ਼ ਦੀ ਬੈਂਕਿੰਗ ਪ੍ਰਣਾਲੀ ਨੂੰ ਕੰਟਰੋਲ ਜਾਂ ਨਿਯੰਤਰਣ ਕਰਦੀ ਹੈ ਅਤੇ ਦੇਸ਼ ਦੇ ਆਰਥਿਕ ਵਿਕਾਸ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਠੀਕ ਹੈ ਜੀ, ਮੈਨੂੰ ਉਮੀਦ ਹੈ ਅੱਜ ਦਾ ਸੈਸ਼ਨ ਤੁਹਾਨੂੰ ਪਸੰਦ ਆਇਆ ਹੋਵੇਗਾ ਅਤੇ ਇੱਕ ਹੋਰ ਆਪਾਂ ਇਹਦੇ ਨਾਲ ਸੰਬੰਧਿਤ ਪਾਠ ਲੈ ਕੇ ਆਉਂਗੇ। ਇੱਕ ਨੰਬਰ ਦੇ ਜਿਹੜੇ ਇੰਪੋਰਟੈਂਟ ਕੁਐਸਚਨ ਹੈ, ਜੁੜੇ ਰਹੋ, ਯਾਰਾਂ ਦੋਸਤਾਂ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।